ਬਾਈ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਮੇਰੇ ਵੱਲੋਂ। ਬਾਈ ਅੱਜ ਆਪਾਂ ਗਏ ਹੋਂਡਾ CR-V ਦਾ ਟਰਾਂਸਮਿਸ਼ਨ ਆਇਲ ਚੇਂਜ ਕਰਨ। ਬਾਈ ਬੰਦਾ ਕਹਿੰਦਾ ਕਿ ਮੈਨੂੰ ਅੱਜ ਯਾਰ ਕੰਮ ਤੋਂ ਛੁੱਟੀ ਹੈ, ਕਿਉਂ ਨਾ ਤੁਸੀਂ ਮੇਰੀ ਗੱਡੀ ਦਾ ਘਰ ਆ ਕੇ ਟਰਾਂਸਮਿਸ਼ਨ ਆਇਲ ਚੇਂਜ ਕਰ ਦਿਓ। ਆਪਾਂ ਕਿਹਾ ਬਾਈ ਕੋਈ ਚੱਕਰ ਹੀ ਨਹੀਂ। ਬਾਈ ਜੋ ਗੱਡੀ ਦਾ ਕੰਮ ਡਨ ਕਰਕੇ ਦਿੱਤਾ ਨਾ ਬਾਈ ਬੰਦਾ ਕਹਿੰਦਾ ਬੰਦਾ ਖੁਸ਼ ਹੋ ਗਿਆ ਯਾਰ। ਬਾਈ ਕਹਿੰਦਾ ਯਾਰ ਇੱਕ ਤਾਂ ਤੁਸੀਂ ਲੋ ਪ੍ਰਾਈਸ 'ਤੇ ਕੀਤਾ, ਵਧੀਆ ਤਰੀਕੇ ਨਾਲ ਕੀਤਾ ਯਾਰ, ਕੋਈ ਖਿਲਾਰਾ ਨਹੀਂ ਪਾਇਆ ਆਸੇ ਪਾਸੇ। ਬਾਈ ਕਹਿਣ ਦਾ ਮਤਲਬ ਹੈ ਕਿ ਇੱਕ ਵਾਰ ਮੌਕਾ ਜ਼ਰੂਰ ਦਿਓ ਬਾਈ। ਤੁਸੀਂ ਜਿਹੜਾ ਵੀ ਕੋਈ ਵੀਡੀਓ ਦੇਖੇਗਾ ਬਾਈ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦਾ ਕੁਛ ਇੰਨਾ ਪਤਾ ਨਹੀਂ ਬਣਾਉਣੀ ਕਿੱਦਾਂ, ਬਸ ਇੱਦਾਂ ਉੱਦਾਂ ਕਰਕੇ ਬਣਾ ਦਿੱਤੀ ਬਾਈ। ਸ਼ੇਅਰ ਜ਼ਰੂਰ ਕਰ ਦਿਓ ਬਾਈ।